हाँ जी दोस्तों की हाल चाल है अर्बन देसी व्लॉग्स ਤੇ ਮੈਂ ਅਮਨ ਧਾਲੀਵਾਲ ਮੇਰੇ ਨਾਲ ਹੈਗੇ ਅੱਜ ਕਰਨ। ਸੋ ਦੋਸਤੋ ਅੱਜ ਦੇ ਵਲੌਗ 'ਚ ਮੈਂ ਤੁਹਾਨੂੰ ਦਿਖਾਉਣਾ ਵੀ ਜਿਹੜੀ ਬਰਫ਼ ਹੈ ਉਹ ਬਹੁਤ ਪੈ ਰਹੀ ਹੈ ਇੱਥੇ। ਘੱਟੋ ਘੱਟ 15 ਤੋਂ 20 ਸੈਂਟੀਮੀਟਰ ਜਿਹੜੀ ਸਨੋ ਪੈ ਰਹੀ ਹੈ ਅੱਜ। ਇੱਕ ਸਟਾਰਮ ਪਹਿਲਾਂ ਆਇਆ ਸੀਗਾ ਤੇ ਇੱਕ ਸਟਾਰਮ ਬਾਈ ਅੱਜ ਹੈ ਤੇ ਮੈਂ ਕਿਹਾ ਅੱਜ ਤੁਹਾਨੂੰ ਆਪਾਂ ਥੋੜਾ ਜਿਹਾ ਦਿਖਾ ਦਿੰਨੇ ਆ ਵੀ ਸਨੋ ਸਟਾਰਮ ਦੇ ਵਿੱਚ ਆਪਣਾ ਟੋਰਾਂਟੋ ਕਿਵੇਂ ਲੱਗਦਾ ਹਨਾ। ਤੇ ਆਪਣਾ ਇੱਕ ਬਾਈ ਵੀ ਮਿਲ ਗਿਆ ਸੀਗਾ, ਉਹ ਬਾਈ ਆਪਣੇ ਨਾਲ ਖੜਾ ਉੱਥੇ ਕੈਂਬਰੀਅਨ ਕਾਲਜ 'ਚ ਪੜ੍ਹਦਾ। ਆਪਾਂ ਮਿਲਦੇ ਆ ਉਹਨੂੰ ਥੋੜਾ ਜਿਹਾ ਬਾਈ ਨੂੰ। ਬਾਈ ਥੋੜਾ ਜਿਹਾ ਸੰਗ ਗਿਆ, ਕਹਿੰਦਾ ਬਾਈ ਮੈਂ ਵੀਡੀਓ 'ਚ ਆਉਣਾ ਨਹੀਂ ਹੈਗਾ। ਮੈਂ ਚਲੋ ਕੋਈ ਗੱਲ ਨਹੀਂ। ਉਹ ਦੇਖੋ ਬਾਈ ਬੱਸ ਵੀ ਆ ਗਈ ਤੇ ਖੜੇ ਰਹੇ, ਬੱਸ ਨਹੀਂ ਆਈ, ਹੁਣ ਆ ਗਏ, ਬੱਸ ਆ ਗਈ। ਸਾਨੂੰ ਸੀਗਾ ਅਸੀਂ ਬੱਸ ਦਾ ਇੱਕ ਸ਼ਾਟ ਲੈ ਲੈਂਦੇ ਵਧੀਆ ਰਹਿੰਦਾ, ਪਰ ਚਲੋ ਕੋਈ ਗੱਲ ਨਹੀਂ। ਬਰਫ਼ ਬਹੁਤ ਪੈ ਰਹੀ ਹੈ ਬਾਈ ਅੱਜ, ਮਾਈਨਸ ਟੈਂਪਰੇਚਰ ਹੈ, 15 ਤੋਂ 20 ਸੈਂਟੀਮੀਟਰ ਸਨੋ ਪੈ ਰਹੀ ਹੈ। ਸਨੋ ਦੇ ਵਿੱਚ ਆਪਾਂ ਕੋਈ ਸ਼ਾਰਟਸ ਲਏ ਨੇ, ਛੇਤੀ ਮੈਂ ਇੱਕ ਵਲੌਗ ਪਾਊਂਗਾ ਮੇਰੀ ਲਾਈਫ ਦੇ ਉੱਤੇ ਬਾਈ। ਸੋ ਮੈਂ ਥੋੜਾ ਜਿਹਾ ਸਣੀ ਕੋਲ ਆਇਆ ਸੀਗਾ, ਸਣੀ ਕੋਲ ਰਾਈਡ ਨਹੀਂ ਹੈਗੀ ਅੱਜ ਤੇ ਸਣੀ ਕਹਿੰਦਾ ਬਾਈ ਮੈਨੂੰ ਅੱਜ ਪਿਕ ਕਰ ਲਈ। ਸੋ ਮੈਂ ਕਿਹਾ ਚਲੋ ਕੋਈ ਚੱਕਰ ਨਹੀਂ ਹੈਗਾ ਬਾਈ, ਆਪਾਂ ਤੈਨੂੰ ਪਿਕ ਕਰ ਲੈਂਦੇ ਆ। ਸੋ ਆ ਬਾਈ ਸਣੀ ਹੈ ਜਿੱਥੇ ਕੰਮ ਕਰਦਾ ਇਹ ਆਪਣਾ ਬਾਈ। ਸੋ ਕਿਸੇ ਨੂੰ ਗੱਡੀਆਂ ਗੁੱਡੀਆਂ ਦਾ ਕੁਝ ਚਾਹੀਦਾ ਹੋਇਆ ਬਾਈ ਜ਼ਰੂਰ ਦੱਸਿਓ। ਦੱਸ ਦਿਓ ਜੀ। ਆ ਜਿਹੜੀ ਪਾਰਟ ਇੱਧਰ ਬਾਈ ਦਾ ਇੱਧਰ ਰਸੋਈ ਆ, ਇੱਧਰਲੇ ਪਾਸੇ ਆ। ਅੱਛਾ ਇੱਧਰਲੇ ਪਾਸੇ ਆ ਔਰ ਇਹ ਪਿੱਛੇ। ਆਓ ਜੀ। ਸੋ ਸਣੀ ਨੇ ਬਾਈ ਆਪਾਂ ਨੂੰ ਇੱਕ ਜਗ੍ਹਾ ਦੱਸੀ ਹੈ। ਸਣੀ ਕੀ ਨਾਮ ਹੈ, ਕਿਹੜੀ ਕਾਫੀ ਸ਼ਾਪ ਹੈ ਇਹ? ਸਟੀਮਿੰਗ ਕੱਪਸ। ਸੋ ਉੱਥੇ ਅਸੀਂ ਕਾਫੀ ਪੀਣ ਆਏ ਹਾਂ। ਇਹ ਸਣੀ ਨੇ ਧੱਕਾ ਕਰਾਤਾ, ਕਹਿੰਦਾ ਇੱਥੇ ਲੈ ਕੇ ਆਉਣਾ, ਪਰ ਇਹ ਹੁਣ ਬੰਦ ਹੈ ਸ਼ਾਪ। ਸੋ ਆਪਾਂ ਹੁਣ ਕਿਤੇ ਹੋਰ ਚੱਲਦੇ ਹਾਂ। ਕਿਹੜੇ ਵਾਲੀ ਦੱਸ? ਫੜ ਜੋ ਯਾਦ ਕਰ ਲੈ ਤੂੰ। ਵਧੀਆ ਆਪਾਂ ਟਿਕਟ ਲਾਈ ਨਹੀਂ। ਆ ਇੱਥੇ ਬਾਈ ਪਾਰਕਿੰਗ ਦੇ ਬਣੇ ਹੁੰਦੇ ਨੇ ਬੂਥ ਜੇ, ਤੇ ਆ ਇੱਧਰ ਸਟਰੀਟ ਦੇ ਉੱਤੇ ਤੁਸੀਂ ਗੱਡੀਆਂ ਲਾ ਸਕਦੇ ਹੋ। ਇੱਦਾਂ ਇੱਥੋਂ ਟਿਕਟ ਲੈ ਸਕਦੇ ਹੋ, ਪਰ ਕਈ ਸਾਡੇ ਵਰਗੇ ਜਿਹੜੇ ਮਤਲਬ ਜਿਹੜੇ ਹੱਥ ਲਾ ਕੇ ਟਿਕਟ ਅੱਧੇ ਘੰਟੇ ਤੇ 50 ਰੁਪਏ। ਸ਼ੈਰੀਡਨ ਕਾਲਜ ਦੇ ਵਿੱਚ ਐਂਟਰ ਹੋ ਰਹੇ ਆ। ਉਹ ਹੈਗਾ ਸਾਹਮਣੇ ਸ਼ੈਰੀਡਨ ਕਾਲਜ। ਸਟਾਪ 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 ਸਾਈਨ। ਆ ਚੌਂਕ ਤੋਂ ਬਸ ਖੱਬੇ ਮੁੜ ਕੇ ਕਾਲਜ ਆ ਗਿਆ, ਬੜੀ ਬੜੀ ਸੱਜੇ ਆ। ਆ ਦੇਖੋ ਜੀ ਇੱਧਰ ਚੀਜ਼ਾਂ ਨਹੀਂ ਬਣੀ ਹੈਗੀ ਆ, ਪੜ੍ਹਨ ਲਿਖਣ ਐਂਟਰੈਂਸ ਆ ਗਈ ਇੱਧਰ ਸ਼ੈਰੀਡਨ ਕਾਲਜ ਦੀ। ਨਾਮ ਇੱਥੇ ਪਹਿਲਾਂ ਲਿਖ ਕੇ ਰੱਖਿਆ ਇਹਨਾਂ ਨੇ। ਹਾਂਜੀ ਹਾਂਜੀ ਆ ਸਣੀ ਦਾ ਨਾਮ ਲਿਖਿਆ ਹੋਇਆ ਇੱਥੇ, ਐਸ ਤੋਂ ਸਣੀ। ਆਪਾਂ ਨੂੰ ਪਹਿਲੀ ਵਾਰ ਮਿਲੀ ਹੈ ਇੱਥੇ, ਆਪਾਂ ਇਹਦੀ ਇੰਟਰਵਿਊ ਲੈ ਸਕਦੇ ਹਾਂ। ਸ਼ੈਰੀਡਨ ਕਾਲਜ ਦੀ ਹੈ ਲਾਇਬ੍ਰੇਰੀ ਬਾਈ ਇੱਧਰ। ਆਲਰਾਈਟ ਬਾਈ, ਸਾਨੂੰ ਹੁਣ ਲੱਗ ਗਈ ਆ ਭੁੱਖ ਤੇ ਅਸੀਂ ਆਏ ਆ ਇੱਥੇ ਸ਼ੈਰੀਡਨ ਪਲਾਜ਼ੇ ਕੋਲ। ਕਰਨ ਸੂਪ ਕਿਵੇਂ ਲੱਗ ਰਿਹਾ ਬਾਈ? ਗਲੇ ਗੁਲੇ ਖਰਾਬ ਲਈ ਵਧੀਆ। ਸੋ ਇਹ ਮੰਗਾਇਆ ਸੀ ਅਸੀਂ ਬਾਈ ਹੌਟ ਐਂਡ ਸਾਵਰ ਚਿਕਨ ਸੂਪ। ਐਸੜੀ ਹੋਏ ਹਰਾ ਮੁਰਗਾ, ਪੀਲਾ ਮੁਰਗਾ, ਚਿੱਟਾ ਮੁਰਗਾ, ਲਾਲ ਮੁਰਗਾ। ਤੇਰੀ ਪੋਲਟਰੀ ਫਾਰਮ ਤੋਂ ਜਾਏ ਲੱਗਦੇ ਆ ਸਾਰੇ ਇਹ। ਓਏ ਉਹ ਆ ਸੀਐਮਟੀ ਕਾਲਜ ਰਿਹਾ ਹੈਗਾ, ਸੀਆਈਐਮਟੀ। ਉਹ ਬਾਈ ਖੜਾ ਇੱਕ ਵਾਰ ਹਨਾ, ਲਾ ਖੜ ਜਾ, ਹੁਣੇ ਖੜਾ ਆਪਾਂ ਹੁਣੇ ਇੰਟਰਵਿਊ ਲੈ ਲੈਣੇ। ਉਹ ਨਹੀਂ, ਉਹ ਖੜਦਾ ਸੀ। ਨਹੀਂ ਹੈਗਾ ਬਾਈ। ਉਹ ਅੱਗੇ ਦਾ ਕਰ 2 ਮਿੰਟ। ਉਹ ਬਾਈ ਅੱਡੇ ਵਾਲੇ ਬਾਈ ਝੋਲੇ ਚੱਕੀ ਖੜਾ, ਬੱਸ ਦੀ ਵੇਟ ਕਰਦਾ ਹੁੰਦਾ। ਰੁਕੀ ਬ్రో, ਸੀਆਈਐਮਟੀ ਕਾਲਜ ਨੋ ਜਿਵੇਂ ਕਨੈਕਟਰ ਨਹੀਂ ਪਤਾ ਬਾਈ, ਹਾਂ ਫਟੜਾ ਫਟੜਾ। ਆ ਦੇਖੋ ਬਈ ਆਪਾਂ ਹੈਗੇ ਆ ਇਸ ਟਾਈਮ 410 ਬ੍ਰੈਂਪਟਨ ਦੇ ਹਾਈਵੇ ਦੇ ਉੱਤੇ। ਆ ਵਿੱਚ ਵੱਟ ਬਣੀ ਹੋਈ ਆ। ਸਣੀ ਪਰਲੀ ਲਾਈਨ ਚ ਪਾ ਯਾਰ।
ਗੱਡੀ ਬੱਟ ਨਹੀਂ ਟੱਪਦੀ ਹੈਗੀ, ਇੱਥੋਂ ਟੱਪ ਜਾਣੀ। ਆਪਾਂ ਟਪਾ ਦੇਣੀ ਆ। ਇੱਕ ਮਹਿੰਗੀ ਗੱਡੀ ਨੂੰ ਕਿਸੇ ਨੇ ਲਾਈਟਲੀ ਰੀਅਰ ਐਂਡ ਕੀਤਾ ਤੇ ਜਿਹੜਾ ਗੱਡੀ ਦਾ ਮਾਲਕ ਸੀ ਉਹ ਬਾਹਰ ਨਿਕਲਿਆ ਤੇ ਉਹਨੂੰ ਸਵਾਗਤ ਕੀਤਾ ਗਿਆ ਪਿਸਤੌਲ ਦੇ ਨਾਲ। ਪਿਸਤੌਲ ਮੂੰਹ 'ਚ ਪਾਈ ਗਈ। ਲਓ ਜੀ, ਕਰਨ ਨੂੰ ਆਪਾਂ ਘਰੇ ਛੱਡਤਾ। ਹੁਣ ਆਪਾਂ ਵਾਪਸ ਆ ਗਏ ਆ ਇੱਧਰ ਗੈਰੀ ਸਣੀ ਉਹਨਾਂ ਦੇ ਘਰ ਵੱਲ, ਤੇ ਇੱਧਰ ਸਨੋ ਪਈ ਹੋਈ ਹੈ ਡਰਾਈਵੇ ਦੇ ਵਿੱਚ। ਉਧਰ ਪਈ ਨਹੀਂ ਹੈਗੀ ਆਪਣੇ ਵੱਲ, ਉਧਰ ਵੀ ਪਈ ਹੋਈ ਹੈ ਕਾਫੀ। ਸੋ ਡੀਲ ਇਹ ਹੋਈ ਹੈ ਕਿ ਮੈਂ ਇਹਨਾਂ ਨਾਲ ਮਤਲਬ ਇੱਥੇ ਸਨੋ ਸਾਫ਼ ਕਰਾ ਰਿਹਾ। ਸੋ ਮਤਲਬ ਇਹ ਹੈ ਵੀ ਇਹ ਸਨੋ ਸਾਫ਼ ਕਰਨਗੇ, ਮੈਂ ਵਲੌਗ ਬਣਾਉਂਗਾ, ਤੇ ਫਿਰ ਉਸ ਤੋਂ ਬਾਅਦ ਮੇਰੇ ਘਰ ਵੱਲ ਇਹ ਸਨੋ ਸਾਫ਼ ਕਰਨ ਜਾਣਗੇ। ਇਹ ਡੀਲ ਹੋਈ ਹੈ ਸਾਡੀ। ਆ ਜਾਓ ਮੁੰਡੇ ਫਟਾਫਟ, ਚਲੋ ਚਲੋ ਸਨੋ ਸਾਫ਼ ਕਰਨੀ, ਆ ਜਾਓ ਛੇਤੀ। ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਡਰਾਈਵੇ 'ਚ ਤੁਹਾਡੇ ਸਨੋ ਪਈ ਹੋਈ ਹੈ, ਤੁਸੀਂ ਸਨੋ ਸਾਫ਼ ਕਰਾਉਣਾ ਚਾਹੁੰਦੇ ਹੋ, ਤਾਂ ਸਾਡੇ ਕੋਲ 2 ਬੰਦੇ ਅਵੇਲੇਬਲ ਨੇ ਇੱਥੇ। ਤੁਸੀਂ ਸਨੋ ਸਾਫ਼ ਕਰਵਾ ਸਕਦੇ ਹੋ ਆਪਣੇ ਡਰਾਈਵੇ ਦੇ ਵਿੱਚ। ਬੰਦੇ ਬਹੁਤ ਸਸਤੇ ਰੇਟਾਂ 'ਤੇ ਮਿਲਦੇ ਨੇ। ਤੁਸੀਂ ਮੈਨੂੰ ਕੰਟੈਕਟ ਕਰੋ, ਆਪਾਂ ਅੱਗੇ ਬੰਦੇ ਰੱਖੇ ਹੋਏ ਨੇ। ਦੇਖੋ ਬਹੁਤ ਵਧੀਆ ਸਨੋ ਸਾਫ਼ ਕਰ ਰਹੇ ਨੇ ਇਹ। ਕਮੈਂਟਾਂ 'ਚ ਗੰਦੀਆਂ ਗਾਲਾਂ ਕੱਢਿਓ। ਉਹ ਵਾਲਾ ਫੈਨ ਹੋਇਆ ਫਿਰਦਾ। ਦੇਖੋ ਬਈ, ਗੱਡੀਆਂ ਦੇ ਉੱਤੋਂ ਇਦਾਂ ਸਨੋ ਸਾਫ਼ ਕਰਨੀ ਪੈਂਦੀ ਹੈ। ਕਰਦੇ ਕਰਦੇ ਸ਼ੇਰਾ ਸਾਰੀ ਸਨੋ ਸਾਫ਼ ਕਰਦੇ। ਚੱਲ ਚੱਲ ਵੜ ਵੜ ਵਿੱਚ ਵੜ ਵੜ ਜਾ। ਸੋ ਬਾਈ, ਤੁਸੀਂ ਗੈਰੀ ਨੂੰ ਕਾਫੀ ਟਾਈਮ ਬਾਅਦ ਦੇਖਿਆ ਹੋਊਗਾ ਵਲੌਗ ਦੇ ਵਿੱਚ। ਗੈਰੀ ਬਾਈ ਆਪਣੇ ਦੋਸਤ ਕਹਿੰਦੇ ਆ ਵੀ ਕੋਈ ਫਨ ਵਾਲੇ ਵਲੌਗਸ ਬਣਾਓ। ਮੈਂ ਉਹਨਾਂ ਨੂੰ ਕਿਹਾ ਸਮਰ ਆਉਣ ਦੋ, ਫਿਰ ਆਪਾਂ ਵਲੌਗ ਤੇ ਵਲੌਗ ਸੱਟਾਂਗੇ ਫਨ ਵਾਲੇ। ਇਹ ਤਾਂ ਕੁਝ ਬਾਹਲਾ ਹੀ ਕੰਮ ਕਰਦਾ। ਸੋ ਬਾਈ, ਗੈਰੀ ਹੁਣਾਂ ਦੇ ਡਰਾਈਵੇ ਸਨੋ ਸਾਫ਼ ਕਰਤੀ ਹੈ। ਮੈਂ ਕਰਵਾ ਕੇ ਆਇਆ ਖੁਦ ਨਾਲ ਜਾ ਕੇ ਇਹਨਾਂ ਦੇ ਡਰਾਈਵੇ 'ਚ ਸਨੋ ਸਾਫ਼, ਤੇ ਹੁਣ ਮੇਰੇ ਘਰ ਆ ਕੇ ਇਹ ਸਨੋ ਸਾਫ਼ ਕਰ ਰਹੇ ਨੇ। ਮੈਂ ਵੀ ਨਾਲ ਕਰਾ ਰਿਹਾ, ਦਿਖਦਾ ਹੀ ਆ। ਤੇ ਵਲੌਗ ਦਾ ਅਸੀਂ ਬਾਈ ਐਂਡ ਕਰ ਰਹੇ ਹਾਂ, ਤੇ ਮੈਂ ਤੁਹਾਨੂੰ ਅਗਲੇ ਵਲੌਗ 'ਚ ਮਿਲਦਾ। ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ ਅਰਬਨ ਦੇਸੀ ਵਲੌਗਸ। I will see you in the next video.